अस्सलाम वालेकुम जी व्यूअर्स, इस वक्त हम मौजूद हैं मुल्तान में मारिया खालिद जी की तरफ और अयूब मिर्जा साहब मेरे साथ मौजूद हैं। अभी हम लोग खाना वाना खा के बड़े पुरतकल्लफ खाना था, क्यों जी मिर्जा साहब? क्या बात है, सुभान अल्लाह, इतना मजा आया मारिया जी के घर खाना खाने का। काफी देर बाद खाना जी, ते मैं साल बाद खाना उन्हीं देर तक मैं जो खाना खान लगना मारिया बेटा चुके लौट जाता। तो अब इधर बैठे जी मारिया खान जी की तरफ जी, और ये हमारी बहुत अच्छी आर्टिस्ट आने वाले वक्त की है जी। क्या बात, बेशक दे, नो डाउट। हमने जिस बंदे की वो कहते हैं ना कि एक पिशीन कोई जी पिशीन कोई की है, वो पिशीन कोई अल्लाह के फजल करम से खाली नहीं गई, ये बात गलत नहीं हुई। और हम आज मुल्तान में मौजूद है, हमारे यहाँ प्रोटेक्शन है, प्रोडिक्शन प्रोटेक्शन प्रोडिक्शन बाहर निकले कई तो बुरी बात है। तो मिर्जा साहब, मिर्जा साहब मुझे दूड़े सुना रहे थे, जिनके अपने दुखड़े सुना रहे थे, सीधी गल वो हमेशा सुनाते रहते हैं। तो मैंने सोचा यार क्यों ना आप लोगों से भी शेयर की जाए ये दूड़े। मथे मारी दे बैठे सो गारे सो थोड़े बड़े कमाल जी सारे कोई शक नहीं व्यूअर्स के मिर्जा साहब बहुत सही लिया, कोई शक नहीं, मैं तो इस गल मानना जी। क्यों जी मिर्जा साहब? मेरे सामने रानी पवे नहीं हो जाए ये क्यों सुधार दे रहे हो यार? मैं चल रहा हूं मेरे सामने रानी करना रवे तेरे सामने क्यों रवे की मसला की डिग शालक डिग पैंदी शालक कदी ना रोवे ए तो प्यो वाली दुआ है शाला कदी ना रोवे काफी दूर जाकर रोई हो जी। शाला कदी ना रोवे वाह वाह मिर्जा साहब बहुत आगे बहुत आगे। ये तो मानना रुमाल फड़ के साडे अथरू पहुंचना होंदी बहुत फड़ के कदी आप रोण लग पे मेरे सामने रोनी शाला कदी ना मेरे सामने रोनी शाला कदी ना रोवे ना खस्ता हाल बनाए कर तेंडे सै वारस ला वारस जुमले मेरे सामने ना फरमाए कर। गुंगी हो जाए गुंगी हो जाए। अच्छा जी। अखियां तो लैके दामन ताई सलाइन वाला ना हंजनू सफर कराए कर मेरी अखी विच आबिद कब्र सितान ओ दुख इथे आके दफनाए। मिट्टी झाड़ दे कब्र सानू आयो तुसी कदी शेर नू इंज पाए हो जिस तरह मां ना कोच नू रक्षे पै जी। मिर्जा साहब अनायत कथा करो। मेरी अखी विच आबिद कब्र सितान ओ दुख इत कोई गल अड़ी है तेरे हलक दे विच कुछ कब्रां ना बैग इंज मत लेके दुख तेरा इक गंगी बन के शारक दे विच फसिया है जे तू इनू कढ़ना चाहे शारक वढ़नी पैंदी है। दिल तेरा एक दिल तेरा एक दिल नहीं दुख तेरा दुख तेरा एक गिल्टी बन के शारक दे विच वड़िया है शारक दे विच फसिया है जे तू इनू कढ़ना चाहे जे तू तेरे कुत्ता पै जाए तू अगे लग के नसिया वाह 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 लख लाण ते जानवर ते
ਪਤਾ ਨੀ ਕਿਸ ਤਰ੍ਹਾਂ ਦਾ ਬੰਦਾ ਯਾਰ, ਤੇਰੀ ਸ਼ਰਮ। ਮੈਂ ਯਾਰ ਮੈਂ ਚੱਲਾ, ਮੈਂ ਕੱਲ ਆਵਾਂਗਾ ਯਾਰ। ਉਹ ਯਾਰ ਕਿਸੇ ਨੂੰ ਫੜੀਦਾ ਨੀ ਹੁੰਦਾ ਵੀ ਨਾ ਯਾਰ। ਅੱਛਾ ਅੱਛਾ, ਨਮਲਾ ਬੰਦਾ ਯਾਰ। ਮੈਂ ਯਾਰ ਚੱਲਦਾ ਯਾਰ। ਉਹ ਯਾਰ ਮੇਰਾ ਰੱਬ ਯਾਰ, ਤੂੰ ਗੁੱਸੇ ਕਰਕੇ ਕੋਈ ਜੂਸ ਦਾ ਗਲਾਸ ਲੈ ਆਈਦਾ ਵੀ ਪੀਓ, ਬੈਠੋ ਬੰਦਾ ਉਸ ਲਾਲਚ ਨੂੰ ਬਹਿ ਜਾਵੇ। ਗੁੱਸਾ ਕਰ ਉਹ ਬੈਠੀ, ਅੱਲਾ ਮਾਫੀ ਦੇਵੇ, ਤੂੰ ਤੈਨੂੰ ਸਭ ਆ ਕੇ ਟਿਕਣ ਨਹੀਂ ਹੈ। ਅੱਗੇ ਕਰਦਾ ਹੀ ਹੋ ਗਈ ਆ, ਤੁਸੀਂ ਇੰਨਾ ਖਾਦਾ ਯਾਰ। ਬਸ ਮੈਂ ਤੈਨੂੰ ਕਿਹਾ ਸੀ ਨਾ ਕਾਕਾ ਤੰਦੂਰ ਤੋਂ ਰੋਟੀ ਖਾ। ਜਿਹੜਾ ਬੰਦਾ ਇੱਕ ਵਾਰੀ ਮੇਰੀ ਦਾਵਤ ਕਰਦਾ ਨਾ, ਉਹ 4 ਸਾਲ ਕਰਦਾ ਰਹਿੰਦਾ ਫਿਰ। ਬਹੁਤ ਅੱਛੀ ਮਿਲਦੀ ਮੈਂਡੀ ਅੱਖੀ ਵਿੱਚ ਆਬਿਦ ਕਬਰੇ ਸਿਤਾਂ। ਹੁਣ ਮਰ ਕੇ ਨਿਕਲਣਾ ਉੱਥੋਂ, ਕਿੰਨੀ ਵਾਰੀ ਹੋ ਗਿਆ। ਦੁੱਖ ਇੱਥੇ ਆ ਕੇ ਦਫਨਾਏ ਕਰ। ਅੱਛਾ, ਕਬਰਸਤਾਨ ਚੋਂ ਬਾਹਰ ਨਿਕਲੋ, ਕੋਈ ਹੋਰ ਵੀ ਗੱਲ ਕਰਨੀ, ਹੋਰ ਵੀ ਸੁਣਾ ਦੇਣੇ। ਮੈਂ ਹੁਣ ਮਤਲਬ ਕਬਰਸਤਾਨ ਚੋਂ ਬਾਹਰ ਆ ਜਾ। ਅੱਖਾਂ ਜਦੋਂ ਮਿਟੀਆਂ, ਸ਼ੁਕਰ ਹੋ ਗਏ ਜ਼ਮਾਨ, ਸ਼ੁਕਰ ਹੋ ਗਏ। ਅੱਖਾਂ ਜਦੋਂ ਮਿਟੀਆਂ, ਨੀਂਦ ਆ ਗਈ, ਮਾਰੀਆ ਕਹਿੰਦੀ ਨੀਂਦ ਆ ਗਈ। ਅੱਖਾਂ ਜਦੋਂ ਮਿਟੀਆਂ, ਇਸ ਕਿਸਮ ਦਾ ਖਾਬ ਆਇਆ ਫਿਰ ਖੁੱਲ ਗਏ। ਅੱਖਾਂ ਜਦੋਂ ਮਿਟੀਆਂ, ਉੱਠਾ ਬੰਦ ਹੋ ਗਿਆ। ਅੱਖਾਂ ਜਦੋਂ ਮਿਟੀਆਂ, ਇਹ ਕੁੜੀ ਜਿਹੜੀ ਹੈ ਨਾ, ਮੈਂ ਤੈਨੂੰ ਕਹਿਣ ਡਿਆ, ਮੈਂ ਨਿਸ਼ਾਨਦੇਹੀ ਕਰਦੀ ਆ, ਨਿਸ਼ਾਨਦੇਹੀ ਕਰਦੀ। ਮੈਨੂੰ ਅੱਲਾ ਦੀ ਕਸਮ ਲੱਗੀ, ਅਸੀਂ ਲਾਹੌਰ ਨੀ ਹੋਣਾ, ਇਹ ਲਾਹੌਰ ਹੋਏਗੀ। ਨਿਸ਼ਾਨਦੇਹੀ ਕਿਹੜੀ ਕਰਦੀ ਵੀ ਆ ਤੁਹਾਡਾ ਭਲਾ। ਚਲੋ ਜੀ। ਅੱਖਾਂ ਜਦੋਂ ਮਿਟੀਆਂ, ਜ਼ਮਾਨਾ ਮੈਨੂੰ ਰੋਵੇਗਾ। ਬਾਹਰ ਜਿੰਨੇ ਪੈਸੇ ਮਾਰ ਕੇ ਰੋਣਾ ਹੀ ਹੈ ਨਾ ਭਾਜੀ, ਸਾਰੇ ਲੈ ਗਿਆ। ਅੱਖਾਂ ਜਦੋਂ ਮਿਟੀਆਂ, ਇਹ ਪਤਾ ਨੀ ਪਿਆ ਕੇ ਤੂੰ ਹਰੇ ਕਿੰਨੀਆਂ ਗੱਲਾਂ ਕਰਨੀਆਂ, ਮੈਂ ਤਾਂ ਤੇਰੇ ਤੋਂ ਡਰ ਗਿਆ ਮਾਰ ਗਿਆ। ਦੇਖ ਬਸ ਬਈ, ਬਸ ਬਸ। ਅੱਖਾਂ ਜਦੋਂ ਮਿਟੀਆਂ, ਜ਼ਮਾਨਾ ਮੈਨੂੰ ਰੋਵੇਗਾ। ਗਲੀ ਦਾ ਆਣਾ ਤੇ ਸਿਆਣਾ ਮੈਨੂੰ ਰੋਵੇਗਾ। ਸਿਆਣੇ ਤੇ ਰੋਣਗੇ ਵੀ ਸਾਡੇ ਪੈਸੇ ਮਰ ਗਏ, ਬੱਚੇ ਤੇ ਇਸਲਈ ਰੋਣਗੇ ਯਾਰ ਚੀਨਾਂ ਦਾ। ਓ ਯਾਰ ਤੁਸੀਂ ਕਿਤੇ ਸੁੱਖ ਦਾ ਸਾਧ ਲੈਣ ਦੇਣਾ ਠੀਕ ਨਹੀਂ। ਅੱਜ ਅੱਖਾਂ ਜਦੋਂ ਮਿਟੀਆਂ, ਹਾਏ ਅੱਖਾਂ ਜਦੋਂ ਮਿਟੀਆਂ, ਜ਼ਮਾਨਾ ਮੈਨੂੰ ਰੋਵੇਗਾ। ਗਲੀ ਦਾ ਆਣਾ ਤੇ ਸਿਆਣਾ ਮੈਨੂੰ ਰੋਵੇਗਾ। ਅੱਖਾਂ ਜਦੋਂ ਮਿਟੀਆਂ, ਜ਼ਮਾਨਾ ਮੈਨੂੰ ਰੋਵੇਗਾ। ਪੱਕੀ ਗੱਲ ਹੈ, ਗਲੀ ਦਾ ਆਣਾ ਤੇ ਸਿਆਣਾ ਮੈਨੂੰ ਰੋਵੇਗਾ। ਅੱਖਾਂ ਜਦੋਂ ਮਿਟੀਆਂ, ਜ਼ਮਾਨਾ ਮੈਨੂੰ ਰੋਵੇਗਾ। ਥੈਂਕ ਯੂ, ਕੋਈ ਸ਼ੱਕ ਨਹੀਂ। ਅੱਛਾ ਮੇਰੇ ਸਾਹਿਬ, ਇੱਕ ਤੁਸੀਂ ਸੁਣਾਉਂਦੇ ਹੁੰਦੇ ਹੋ ਕਿ ਉਹ ਖੂਨ ਦੇ ਕੇ ਪਤਾ ਨਹੀਂ ਕੀ ਕੀਤਾ ਜੀ। ਮੈਂ ਸਰ ਉਹ ਸ਼ੇਰ, ਮੈਂ ਖੂਨ ਜਿਗਰ ਦਾ ਨਹੀਂ, ਤੁਸੀਂ ਜਿਗਰ ਦਾ ਨਾ ਨਾ ਕੋਈ ਹੋਰ ਜਗ੍ਹਾ ਦਾ ਦੇਖੋ ਪਹਿਲਾਂ। ਜਿਗਰ ਦਾ ਬਹੁਤ ਦਫ਼ਾ ਦੇਤਾ ਤੁਸੀਂ, ਤਾਂ ਜਿਗਰ ਦਾ ਬਿਲਕੁਲ ਬੇੜਾ ਗਰਕ ਹੋ ਗਿਆ। ਹੁਣ ਜਿਹੜਾ ਖੂਨ ਤੁਸੀਂ ਮੰਗਦੇ ਹੋ ਮੈਂ ਦੇ ਨਹੀਂ ਸਕਦਾ। ਤੇ ਖੂਨ ਫਿਫੜੇ ਦਾ ਦੇ ਦੇ ਕੇ ਜਾਂ ਖੂਨ ਮਤਲਬ ਕਿ ਦਿਲ ਦਾ ਦੇ ਕੇ, ਕੋਈ ਜਿਹੜਾ ਖੂਨ ਦੇ ਕੇ ਤੁਸੀਂ ਹਾਂਡੀ ਨੂੰ ਲਾਉਣਾ ਨਹੀਂ ਹੁੰਦਾ ਨਾ ਕੁਝ। ਜਿਗਰ ਦਾ ਕਿਉਂ ਬੇੜਾ ਗਰਕ ਕਰਨ ਦੇ ਸਰ ਜੀ? ਜਿਗਰ ਦਾ ਖੂਨ, ਜਿਗਰ ਹੀ ਖੂਨ ਬਣਾਉਂਦਾ, ਤੁਹਾਨੂੰ ਪਤਾ ਹੈ। ਤੁਸੀਂ ਕਿਸੇ ਡਾਕਟਰ ਕੋਲ ਬੈਠੋ, ਤੁਹਾਨੂੰ ਪਤਾ ਹੋਵੇ ਕਿ ਉਹਨਾਂ ਦਾ ਖੂਨ ਦੀਆਂ ਗੱਲਾਂ ਛੇੜੀਆਂ, ਅੱਗੇ ਉਹਨਾਂ ਦਾ ਸਾਰਾ ਖੂਨ ਉਹਨਾਂ ਦੀ ਬੁੱਢੀ ਪੀ ਗਈ। ਓਏ ਵੇਖਿਆ ਜੀ, ਦੇਖਿਆ ਕੈਸੀ ਗੱਲ ਆ। ਤਾਂ ਤੁਸੀਂ ਮੈਨੂੰ ਕਹਿੰਦੇ ਸੀ, ਤੂੰ ਕਹਿੰਦਾ ਸੀ ਕਿ ਬੜੀ ਭੋਲੀ ਆ, ਬੜੀ ਲੋਲੀ ਆ। ਨਹੀਂ ਤੁਸੀਂ ਕਹਿੰਦੇ ਸੀ ਕਿ ਮੇਰੇ ਘਰ ਦੀ ਗੱਲ ਬਾਹਰ ਨਹੀਂ ਜਾਂਦੀ, ਉਹ ਕਿਹੜੇ ਮਤਲਬ। ਮੈਂ ਵਿਖੀ ਅੱਗੇ ਤੋਂ ਮੈਂ ਆਵਾਂਗਾ ਨਾ ਮਾਰੀਆ, ਮੈਂ ਸੋਚ ਕੇ ਹੀ ਆਵਾਂਗਾ ਤੁਹਾਡੇ। ਮੈਂ ਮਾਨਾ, ਮੈਂ ਇੰਨੀ ਨੀ, ਮੈਨੂੰ ਦਿਸ ਧੋਣ ਦਾ ਸ਼ੌਕ, ਮੈਂ ਤਾਂ ਮੈਂ ਦਲੀਲ ਹੋ ਗਿਆ ਬਣ ਗਈ ਯਾਰ। ਨਹੀਂ ਮੇਰੀ ਵੀ ਕੋਈ ਇੱਜ਼ਤ ਮਾਸ਼ਰ ਜੀ ਯਾਰ। ਇਹ ਕਹੀ ਜਾਇਆ ਕਰੋ, ਸ਼ਾਇਦ ਬਣ ਜੇ। ਵੈਰੀ ਗੁੱਡ, ਬਹੁਤ ਅੱਛੇ। ਅੱਛਾ ਜੀ, ਇਸ ਤੋਂ ਇਲਾਵਾ ਕੁਝ? ਇਸ ਤੋਂ ਇਲਾਵਾ ਬਹੁਤ ਸਾਰਾ। ਅੱਛਾ ਜੀ, ਹਾਂ ਬਹੁਤ ਸਾਰਾ ਨੀ, ਥੋੜ੍ਹਾ ਜਿਹਾ ਸੁਣਾ। ਈਦ ਖਾ ਦੇ ਹੈ ਗਲੇ, ਕੋਈ ਨੀ ਮਿਲਿਆ ਯਾਰ ਕਿ ਅੱਜ ਵੀ ਨਹੀਂ ਮਿਲੇ ਯਾਰ। ਕੀ ਬੇੜਾ ਯਾਰ, ਮੈਂ ਸੌਣ ਲੱਗਾ, ਤੁਸੀਂ ਪੈਣਾ ਪੈਣਾ ਪੁਜਾ ਕੇ ਜਾ ਕੇ ਹਾਲੇ ਤੁਮਾਰੀ ਹੋਈ। ਅੱਛਾ ਕੰਡ ਕਿਦਾ ਜੀ? ਈਦ ਖਾ ਦੇ ਹੈ ਗਲੇ। ਮੈਂ ਕਹਿੰਦੇ ਕਹਿੰਦੇ ਦੋਸਤ ਨਹੀਂ ਆਇਆ, ਉਹ ਵੱਡੀ ਦਾ ਵੀ ਛੋਟੀ ਦਾ। ਇਹ ਈਦ ਵੱਡੀ ਵੀ ਹੁੰਦੀ ਹੈ, ਛੋਟੀ ਛੋਟੀ ਵੀ ਹੁੰਦੀ ਹੈ। ਅੱਛਾ, ਕਿਹੜੀ ਗੱਲ ਦੀ? ਇਹ ਖੁਸ਼ੀ ਦੀ ਈਦ ਹੁੰਦੀ ਹੈ। ਅੱਛਾ ਜੀ, ਮਤਲਬ ਕਿਹੜੀ ਦਾ ਜ਼ਿਕਰ ਹੋ ਰਿਹਾ? ਇਹ ਛੋਟੀ ਈਦ ਹੈ, ਛੋਟੀ। ਈਦ ਖਾ ਦੇ ਹੈ ਗਲੇ, ਇਹਨਾਂ ਨੂੰ ਕਿਸੇ ਨੇ ਈਦ ਨਹੀਂ ਦਿੱਤੀ। ਹਾਏ ਹਾਏ, ਆਪ ਤੇ ਕੋਲ ਪਰਸ ਖੋਲ ਕੇ ਬੈਠੀ ਹੈ ਨਾ। ਹਮ ਕੋ ਲਗਾ ਕਰ ਮਿਲੀਏ, ਈਦ ਖਾ ਦੇ ਹੈ ਗਲੇ, ਹਮ ਕੋ ਲਗਾ ਕਰ ਮਿਲੀਏ।
हमको लगा कर मिलिए रस्में दुनिया भी है मौका भी है दस्तूर भी है ईद का दिन है गले बहुत अलग जगह बोल थैंक यू यकीन करो एक कनाल ला के घर अपना बनाओ किराए पर रोड़ते फिरदे अच्छा इहदा भला की मतलब किराएदार नहीं मैं कड़ा मालिक मकान तुसी किराएदार भी हो नाल मजेदार भी हो अल्लाह सल्लल्लाह मैं तो फिर वही गल यार मजेदारी अल्लाह दा जेड़ी मारिया नाल मिल जांदी है तुसी रल के मेरी मुट्ठी पुट्टण दे हो तुसी किराएदार भी हो तुसी कर्जदार भी हो ਤੁਸੀਂ ਤੇ ਹਵਾਲਦਾਰ ਵੀ ਹੋ ਬਿਮਾਰ ਵੀ ਨੇ ਹਾਂ ਠੀਕ ਹੈ ਇਹ ਤਾਂ ਫੌਰੀ ਡਾਕਟਰ ਆ ਨਾ ਰੌਣ ਤੇ ਫਿਰਦੀ ਪਈ ਹੈ ਇਹੋ ਜੀ ਨਰਸ ਜਿਹੜੀਆਂ ਆ ਕੇ ਕਹਿੰਦੀ ਆ ਇਹ ਸੁੱਤੇ ਨੂੰ ਮਰੀਜ਼ ਮੁੜ ਕੇ ਕਹਿੰਦੀ ਉਠੋ ਨੀਂਦ ਕੀ ਗੋਲੀ ਖਾ ਲਓ ਨੀਂਦ ਕੀ ਗੋਲੀ ਉਹ ਤਾਂ ਪਹਿਲਾਂ ਸੌਂਡੇ ਆ ਲੈ ਜੀ ਵੀਵਰ ਅਭੀ ਮਿਰਜ਼ਾ ਸਾਹਿਬ ਕੋ ਮੇਰਾ ਕਈ ਔਰ ਅਪਾਇੰਟਮੈਂਟ ਹੈ ਆਪਕਾ ਜੀ ਮੇਰਾ ਅਪਾਇੰਟਮੈਂਟ ਹੈ ਮੇਰਾ ਇੱਕ ਇਵੈਂਟ ਹੈ ਵਾਂ ਤੇ ਸਰ ਇਵੈਂਟ ਕੋਈ ਨਹੀਂ ਹੈ ਇੱਕ ਦੋਸਤ ਕੀ ਤਰ੍ਹਾਂ ਦਾਵਤ ਹੈ ਗੱਲ ਬਾਤ ਨਹੀਂ ਹੈ ਦਾਵਤ ਵੀ ਹੈ ਇੱਕ ਦੋਸਤ ਦੀ ਦਾਵਤ ਹੈ ਭਾਈਆਂ ਮਿਰਜ਼ਾ ਸਾਹਿਬ ਕੀ ਉਹਨਾਂ ਇਵੈਂਟ ਕੇ ਬਾਅਦ ਦਾਵਤ ਪੇ ਜਾਏਗੇ ਜੀ ਤੋ ਇਵੈਂਟ ਇੱਕ ਛੋਟਾ ਜਿਹਾ ਇਵੈਂਟ ਹੈ ਉਸ ਕੇ ਬਾਅਦ ਹਮ ਆਫਟਰ ਡੈਥ ਮੈਂ ਜਾਣਿਆ ਜਾਣਿਆ ਨਾ ਇਹਨੂੰ ਇੱਕ ਟੱਪਾ ਸੁਣਾਣਾ ਜੀ ਇਹਨਾਂ ਨੇ ਇਹਨਾਂ ਕੋ ਸੁਣਾ ਦਿੱਤਾ ਸੁਣ ਲਿਆ ਤੁਸੀਂ ਹੁਣ ਮੇਰਾ ਵੀ ਇੱਕ ਸੁਣ ਜੀ ਮਾਰੀਏ ਜੀ ਜ਼ਰੂਰ ਸੁਣਾਓ ਇਹ ਬੋਤਲ ਸਾਨੂੰ ਫੜਾ ਦਿਓ ਮਾਈ ਆ ਟੱਪਾ ਟੱਪਾ ਬਲਾ ਕਿਹੜਾ ਕਹਿੰਦੇ ਤੁਸੀਂ ਪਕੜੀ ਰੱਖੋ ਜੀ ਬਲਾ ਕਿਹੜਾ ਕਿ ਪੀਣ ਕੇ ਜਾਣ ਲੱਗੇ ਮੈਂ ਗਲਾਸ ਵੀ ਨਾਲ ਲੈ ਜਾਣਾ ਸੁਣ ਲਿਓ ਜਰਾ ਹਾਂਜੀ ਹਾਂਜੀ ਕਿਹੜਾ ਟੱਪਾ ਕਹਿਣ ਲੱਗੀ ਬਲਾ ਯਾਰ ਉਹ ਉਹਨਾਂ ਨੇ ਮਿੱਟੀ ਸਾਈ ਕਈ ਫੜ ਕੇ ਤੇ ਦੋ ਟੱਪੇ ਮਾਰ ਦਿੱਤੇ ਲੱਖ ਲਾਣਾ ਤਾਂ ਮੈਂ ਤੇ ਦਿਹਾੜੀ ਦੇ ਜੀ ਮਾਰੀ ਕੋਠੇ ਉੱਤੇ ਆਇਆ ਕਰੋ ਕੋਠੇ ਉੱਤੇ ਆਇਆ ਕਰੋ ਕੰਗੀ ਜੀ ਜਾਂ ਮੈਦਨੀਆਂ ਤੁਸੀਂ ਡਿੰਡ ਲਚਕਾਇਆ ਕਰੋ ਬਹੁਤ ਅੱਛਾ ਲੱਗਦਾ ਵੀ ਮੇਰਾ ਹੁਣ ਨਿਕਲਣੇ ਬਣ ਰਿਹਾ ਆ ਦੇਖ ਕੀਤੀ ਆ ਦੇਖ ਲਾ ਮਾਰੀਆ ਮੈਂ ਬਹੁਤ ਖੁਸ਼ ਹਾਂ ਤੇਰੇ ਤੇ ਬਸ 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 ਮੈਂ ਬੜਾ ਖੁਸ਼ ਹਾਂ ਦੀਦੀ ਕਿੰਨੇ ਜਹਾਜ਼ ਜੋੜਦੇ ਸਾਬਣ ਤੌਲੀਆ ਮੈਂ ਫੜੋਣੀ ਰੱਜ ਕੇ ਨਾ ਆਇਆ ਲੱਖ ਖਲ ਲਾ ਦਿੱਤਾ ਯਕੀਨ ਕਰੋ ਮੇਰੇ ਟਿੰਡ ਦਾ ਨਿਸ਼ਕਾਰਾ ਦੇਖ ਕੇ 20 ਕਾਣੇ ਹੋਏ ਨੇ ਉਹਨਾਂ ਵਿੱਚੋਂ ਇੱਕ ਆ ਬੈਠਾ इसके साथ ही हम इजाजत चाहेंगे चैनल को लाइक करें सब्सक्राइब कीजिएगा और ब्लॉग को लाइक करें शेयर करें बहुत शुक्रिया और आइकॉन का बटन दबाना मत भूलिएगा जी बहुत शुक्रिया अल्लाह हाफिज़।